ਲੜਨਾ ਤੂੰ ਮੇਰੇ ਨਾ ਹਟਾ ਲੈ ਬਹਿਨੀਆਂ ਟਪਕਾ ਇੱਕ ਵਾਰੀ ਪਿਆਰ ਨਾ ਸਮਝਾ ਲੈ ਕਹਿੰਦੀ ਤੇਰੀ ਮਾਂ ਬੁੜਬੁੜ ਕਰਦੀ ਰਹਿੰਦੀ ਮੇਰੇ ਨਾਲ ਮਰਦੀ ਕਹਿੰਦੀ ਲੜਨੋਂ ਤੂੰ ਮੇਰੇ ਨਾਲ ਹਟਾ ਲੈ ਮੈਂ ਨੀ ਅੱਜ ਪਕਾ ਦੂੰ ਉਹ ਜੇ ਬੰਦੇ ਨੂੰ ਇੰਨਾ ਜ਼ੋਰ ਚੱਲਦਾ ਹੋਵੇ ਉਹ ਬੰਦਾ ਤਾਂ ਐਂ ਫਸ ਜਾਂਦਾ ਜਿਵੇਂ ਚੱਕੀ ਦੇ ਵਿੱਚ ਦਾਣੇ ਨੀ ਫਸਦੇ ਜਦੋਂ ਵਿਆਹ ਹੋ ਜਾਂਦਾ ਬੰਦੇ ਦਾ ਨਾ ਹੁਣ ਮਾਂ ਦੀ ਸੁਣ ਜੋਗਾ ਮੈਂ ਘਰ ਵਾਲੀ ਫਿਰ ਬੰਦੇ ਨੂੰ ਐਂ ਜਾਂਦਾ ਯਾਰ ਘਰ ਵਾਲੀ ਤਾਂ ਬਾਹਲੀ ਸੋਹਣੀ ਆ ਉਹਦੇ ਮਾਂ ਦੇ ਪਿੱਛੇ ਲਾ ਕੇ ਛੱਡ ਕੱਢਾ ਮੁੜ ਕੇ ਉਹ ਬੰਦੇ ਮਿਲਣੀ ਨੀ ਐਂ ਜਾ ਹੋ ਜਾਂਦਾ ਹੁਣ ਮੇਰਾ ਵੀ ਸਿਆਪਾ ਉਹੀ ਆ ਮੈਨੂੰ ਐਂ ਹੁੰਦਾ ਯਾਰ ਸੋਨੇ ਵਰਗੀ ਘਰ ਵਾਲੀ ਮਿਲੀ ਆ ਕਿਤੇ ਗਵਾਚ ਨਾ ਮਾਂ ਦੇ ਪਿੱਛੇ ਲਾ ਕੇ 18 ਸਾਲ ਮਾਂ ਦੇ ਨਾਲ ਰਹਿ ਰਿਹਾ ਹੁਣ ਘਰ ਵਾਲੀ ਦੇ ਵਾਸਤੇ ਪੈ ਜਾਣੀ ਹੁਣ ਮੈਂ ਵੀ ਤਾਂ ਇੱਥੋਂ ਰਹਿ ਛੱਡ ਕੇ ਤਾਂ ਬਠਿੰਡੇ ਹੋ ਗਿਆ ਹੋ ਸਕਦਾ ਕੰਮ ਉਹੀ ਹੁਣ ਇੱਕ ਦੂਜੇ ਨੂੰ ਬੁਲਾਉਂਦੀਆਂ ਵਧੀਆ ਤੂੰ ਤਾਂ ਅੱਗੇ ਤਾਂ ਇੱਥੇ ਕੁੱਤੇ ਵਾਲਾ ਵੈਰ ਸੀਗਾ ਤਾੜੀ ਫੁੱਟਣ ਨਾਲ ਹੁਣ ਸੁਧਰ ਗਈ ਸਰਦਾਰ ਹਰਜਿੰਦਰ ਸਿੰਘ ਛੀਨਾ ਜੀ ਗੁਰਸਾਹਿਬ ਸਿੰਘ ਜੱਗਾ ਸੰਧੂ ਬਾਈ ਲੱਖਾ ਭੁੱਲਰ ਕੁਲਵੀਰ ਸਿੰਘ ਉਹਨਾਂ ਨੂੰ ਬਹੁਤ ਸਾਰਾ ਮਾਣ ਆਇਆ ਬਹੁਤ ਬਹੁਤ ਧੰਨਵਾਦੀਆਂ ਸਾਰੀ ਕਮੇਟੀ ਨੂੰ ਧੰਨਵਾਦ ਹੈ ਦੁਬਾਰਾ ਫਿਰ ਨਾਮ ਸੁਣੋ ਹਰਜਿੰਦਰ ਸਿੰਘ ਛੀਨਾ ਜੀ ਗੁਰਸਾਹਿਬ ਸਿੰਘ ਜੱਗਾ ਸੰਧੂ ਲੱਖਾ ਭੁੱਲਰ ਤੇ ਕੁਲਵੀਰ ਹਰਪ੍ਰੀਤ ਢਿੱਲੋਂ ਨਿਊਜ਼ੀਲੈਂਡ ਬਹੁਤ ਸਾਰਾ ਮਾਣ ਥੈਂਕ ਯੂ ਧੰਨਵਾਦ ਜੀ ਵੀ ਉਹ ਸਾਡੇ ਆ ਜਿਹਨੂੰ ਮਰਜ਼ੀ ਪੁੱਛ ਲੈ ਜਿੰਨੇ ਬਜ਼ੁਰਗ ਬੈਠੇ ਇੱਧਰ ਦੀਆਂ ਨਾ ਜਿਹੜੀਆਂ ਬੀਬੇ ਉਹ ਤੱਤੀਆਂ ਵਾਲੀਆਂ ਕੰਮ ਕਰ ਕਰਕੇ ਸਾਰਾ ਦਿਨ ਘਾਬਰੀਆਂ ਦੀਆਂ ਖੇਡ ਚੋਂ ਆਏ ਆ ਸਿਸਟਮ ਤਾਂ ਤੈਨੂੰ ਜਰਨੀ ਪਊ ਉੱਚੀ ਨੀਵੀਂ ਤੂੰ ਜਾ ਉੱਚੀ ਨੀਵੀਂ ਤੂੰ ਜਾ ਵੱਡਿਆਂ ਦਾ ਆਦਰ ਕਰ ਉਹ ਸਾਰੇ ਪਿੰਡ 'ਚ ਜਲੂਸ ਨਾ ਕਢਾ ਦੀ ਉਹ ਪਿੰਡ ਮੱਬੋ ਵੀ ਚੌਂਕੀ 'ਚ ਜਲੂਸ ਨਾ ਕਢਾ ਦੀ ਸਾਰੇ ਪਿੰਡ 'ਚ ਜਲੂਸ ਨਾ ਕਢਾ ਦੀ ਲੜਨੋ ਤੂੰ ਮੇਰੇ ਨਾ ਹਟਾ ਲੈ ਬਹਿਰੀ ਅੱਡ ਪਕੜ ਇੱਕ ਵਾਰੀ ਪਿਆਰ ਨਾ ਸਮਝਾ ਲੈ ਉੱਚੀ ਨੀਵੀਂ ਤੂੰ ਜਾਣਾ ਉੱਚੀ ਨੀਵੀਂ ਤੂੰ ਜਾਣਾ ਪੱਟਿਆਂ ਦਾ ਆਦਰ ਕਰਨਾ ਹਾਂ
ਚੋਲੀਆਂ ਲੋਕਾਂ ਦੇ ਕੋਲੇ ਜਾ ਕੇ ਉਹ ਕਮਲੀਏ ਇਹੀ ਤਾਂ ਤੈਨੂੰ ਵਹਿਮ ਹੈ, ਇਹੀ ਤਾਂ ਲੜਾਈ ਹੁੰਦੀ ਤੁਹਾਡੀ ਤੋਂ। ਉਹ ਮੇਰੀ ਮਾਂ ਨਾ ਜਿਹੜੀ ਗੁਆਂਢੀਆਂ ਗੁਆਂਢੀਆਂ ਦੁੱਖ ਕਰਦੀ ਹੈ, ਉਹ ਕਈ ਵਾਰ ਐਂ ਹੁੰਦਾ ਨਾ ਵੀ ਉਹ ਐਂ ਨਹੀਂ ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫਾੜੀ ਲੈਂਦਾ, ਉਹਦੇ ਗੁਆਂਢੀਆਂ ਦੀ ਮਾੜੀ ਨੂੰ ਆ ਜੇ ਬਣਾ ਕੇ ਤਾਂ ਉਦਾਂ ਦਾ ਦੋ ਕੁ ਮਹੀਨੇ ਤਾਂ ਐਂ ਰਹਿੰਦੀ, ਪਤਾ ਨਹੀਂ ਮੈਂ ਕੀ ਸੇਵਾ ਕਰੂੰਗੀ ਵੀ ਸਹੁਰੇ ਸੱਸਦੀ। ਤੀਜੇ ਕੁ ਮਹੀਨੇ ਦਾ ਭਾਂਗਰਾ ਪੁੱਛਣਾ ਉਹ ਲੰਬ ਕੱਢਦੀ ਹੈ। ਅੱਛਾ ਤਾਂ ਸੱਸ ਵੀ ਚੰਗੀ ਹੋਵੇ, ਉਹ ਸੱਸਾਂ ਚੰਗੀਆਂ ਹੁੰਦੀਆਂ ਤੇ ਤੁਸੀਂ ਚੰਗੇ ਬਣ ਜਾਓ, ਸੱਸਾਂ ਨਹੀਂ ਚੰਗੀਆਂ। ਹੁਣ ਕੱਲੀ ਕੱਲੀ ਗੱਲ ਸੁਣ ਲੈਣੀ ਹੁਣ ਗੁਆਂਢੀ ਕੋਲੇ ਜਿਹੜੀ ਗੱਲਾਂ ਬਾਤਾਂ ਕਰਦੀ ਉਹ ਗੱਲ ਪੀਸ ਕਰਨ ਲੱਗਿਆ ਬੜਾ ਗੌਰ ਕਰਿਓ। ਕੋਈ ਗੱਲ ਕੋਈ ਗੱਲ ਦੂਜਿਆਂ ਦੇ ਲੱਗੀ ਅਗਲੀ ਲੋਕਾਂ ਦੇ ਲੱਗੇ ਬਸੰਤ, ਦੂਜਿਆਂ ਦੇ ਲੱਗੀ ਹੁਣ ਲੋਕਾਂ ਦੇ ਲੱਗੇ ਬਸੰਤ। ਜਦੋਂ ਆਪਾਂ ਕਿਸੇ ਦੂਜੇ ਦੀ ਲੜਾਈ 'ਚ ਵਹਿੰਦੇ ਬੜਾ ਸਵਾਦ ਆਉਂਦਾ ਵੀ ਅੱਜ ਉਹਦੇ ਪੈ ਪਟਾਕੇ, ਉਹ ਦੋ ਕੁ ਦਿਨ ਲੱਗਦੇ ਜੀ, ਤੀਜੇ ਦਿਨ ਜਦੋਂ ਘਰੇ ਪੈਂਦੇ ਕਹਿੰਦੇ ਸਿਆਪਾ ਹੀ ਪੈ ਗਿਆ ਯਾਰ, ਐਂ ਜੇ ਹੁੰਦਾ ਹੁੰਦਾ ਜਦੋਂ ਜਿਹੜਾ ਚਸਕੇ ਜਿਹਾ ਵਾਲੇ ਜਾਂਦਾ ਨਾ ਵੀ ਉਹਨਾਂ ਕਿਹਾ ਐਂ ਜੇ ਹੋ ਗਿਆ। ਹੁਣ ਦੂਜਿਆਂ ਦੇ ਲੱਗੀ ਹੁਣ ਲੋਕਾਂ ਨੂੰ ਲੱਗੇ ਬਸੰਤ, ਉਹ ਕਿਵੇਂ ਤੁਹਾਡੀ ਸੁਆਹ ਹੋ ਗਈ ਨੀ ਵਰਤਾ ਨੀ ਖੇੜਾ ਮੰਤਰ। ਮੈਂ ਤਾਂ ਕਦੇ ਕਿਸੇ ਬਾਬੇ ਕੋਲ ਗਿਆ ਨਹੀਂ, ਅੱਜ ਇਸ ਬਾਬੇ ਤੋਂ ਧਾਗਾ ਪਾ ਕੇ ਦੇਖਦਾ। ਚੱਕਰਾਂ ਚ ਮੈਨੂੰ